त्रिंजन। कहानी अफजल एहसन रंधावा, रंडी। सुलक्खण सिंह ने वागां पट दे थले नप के ते पग ते पटका बनिया अते घोड़े नूं मोड़ के मैनू अख मारी। मैं उन्हूं इशारा कीता ते उन्हें घोड़े नूं अड्डी ला दित्ती। सुलक्खण सिंह दा घोड़ा दारे वाले बोर्ड तो लग के दूर पिंड दे बाहर तक धूड़ दा बदल बना के अगा निकल गया। मैं दिल ही दिल विच दुआवां पिया करदा सां जे भाभी दी नज़र ना पै जावे। भाऊ दा डर नहीं सी, वो शहर गया होया सी ते अज उहदे आउण दी उम्मीद नहीं सी, पर भाभी ने लिहाज करना सिखिया ही नहीं सी। ते जे शाम दे ऐस वेले भाभी मैनू ते सुलक्खण सिंह नूं कठिया पिंडों निकलदिआं वेख लैंदी ते फिर मेरी शामत आ जांदी ते नाले सुलक्खण सिंह दीआं सत पीढ़ियां पुणियां जांदियां। गल कोई होवे या ना, भाभी भाऊ नूं एक एक दीआं सत सत करके इदां किस्सा बना के सुना देंदी हुंदी सी कि ओह खूंडा फड़ के मैनू लभण तुर पैंदा। सुलक्खण सिंह दा ते ना ही सुणदिआं भाभी दे मत्थे ते वट पै जांदे हुंदे सन ते ओह अपना काम भुल के उस नूं गालां कढ़न लग पैंदी। ते जे मैं कदी भाभी नूं मोड़दा तां ओह लाल लाल अखां कढ़ के आंदी। सुलक्खण सिंह नूं ते किसे कां कुत्ते दी मौत आ जावे ते लोकां दी जान छुट्टे, पर सुलक्खण ने लोकां दी जान फड़ी ए भाभी। ते भाभी ऐ सुन के होर तत्ती हो पैंदी, तूं सुलक्खणे टुट पैणे नाल फिर फिर के चौड़ा हो गया है, अज आ लैण दे तेरे भाऊ नूं, मैं ये फैसला करा के छड्डांगी। असीं इज्जत वाले हाँ, साडा ते उस औंतर जाने बदमाश दा की जोड़। ते भाभी वट खा के चुप हो जांदी, पर जदों भाऊ घर आ वड़दा ते भाभी फिस पैंदी। मैं तुहानू किन्नी वारी आख्या है पर तुहानू असर ही नहीं हुंदा, ऐस अपने लाडले दीआं वागां खिच के रखो। ओ की होया ए, भाऊ हसदिआं हसदिआं आंदा, किस लाडले दी गल करनी है? वाह एडे ही भोले बणदे हो, मैं अपने रत्तू दी गल करनी आ। अज ऐ फिर उस छटे फूके नाल फिरदा सी, ओ पर अपना रत्तू कोई कुड़ी है, सियाणा ब्याणा गभरू है, कोई बाल तां नहीं पई हर वेले नूं समझाउंदे ही रहा करिए। छड्ड इन्हां गल्लां नूं, मैनूं लस्सी दा छन्ना दे। भाऊ आहर गल मुका दिंदा। चंगा चंगा, भाभी गर्म हो के आंदी, तुहानू उदण पता लगेगा जिदण कोई चन्न चढ़ेगा। सुलक्खणे टुट पैणे ने तां पता नहीं किन्नियां दी जड़ी पाणी दे छड्डिआ है, पर सानू की, इस घर विच साडी सुणदा कौण है? ओए रतन सिंघा, भाऊ आवाज मारदा। हाँ भाऊ। मैं अंदरों बाहर आ के उहदे कोल खलो जांदा ते ओह हस के बस इन्ना ही आंदा। ओए रत्तू, तेरी भाभी तेरी शिकायत पई करदी सी। केड़ी गल्लों? ओए छड्ड गल नूं, जा हवेली जा के घोड़िआं नूं पट्ठा दत्था पा। साढ़े घर विच ए रोज़ दी गल सी, भावें मैं सुलक्खण नूं मिलां या ना, रोज़ इन्नी कु गल ते जरूर हो जांदी सी। सुलक्खण एडा भैड़ा भी नहीं सी, मेरे कोलों चार पाँच साल वड्डा ते भाऊ दा हाणी सी, कोई डंडू पटू तगड़ा ते कोई दिल दा मजबूत ते शक्लों सूरतों भी भैड़ा नहीं सी। वेखण नूं चंगा भला सोहणा गभरू सी। शुरू शुरू विच दो चार चोरियां कर बैठा ते हौसला वध गया ते डकैतियां करन लग पिया। एक दो खून करके सत अठ साल बज गया ते बरी हो के घर आया ते हर पासे सुलक्खण सिंह हुंदा सी। हर एक सूरमा ते गबरू सुलक्खण सिंह दा राह भी लंघण तो पहला एक वारी जरूर डोल जांदा सी, पर ए कोई भैड़ नहीं, एक गल्लां तां पिंड दा एक गबरू जिहड़ा अपने आप नूं सान समझे करदा ही सी।
ਪਰ ਸੁਲੱਖਣ ਸਿੰਘ ਵਿੱਚ ਇੱਕ ਹੋਰ ਭੈੜ ਜ਼ਰੂਰ ਸੀ ਕਿ ਰੰਨ ਭਾਵੇਂ ਸੋਨੇ ਦੀ ਹੋਵੇ ਸੁਲੱਖਣ ਉਹਦੇ 'ਤੇ ਕਦੀ ਨਹੀਂ ਸੀ ਵਿਸਦਾ। ਆਹੋ, ਰੰਨ ਭਾਵੇਂ ਸੋਨੇ ਦੀ ਹੋਵੇ ਸੁਲੱਖਣ ਉਹਦੇ 'ਤੇ ਕਦੀ ਨਹੀਂ ਸੀ ਵਿਸਦਾ। ਮੇਰਾ ਕਿਆਫਾ ਸੀ ਭਾਈ ਸੁਲੱਖਣ ਰੰਨ ਕੋਲੋਂ ਡਰਦਾ ਏ। ਇੱਕ ਵਾਰੀ ਪਿਛਲੇ ਸਾਲ ਦੀ ਗੱਲ ਏ, ਮੈਂ ਮੁੰਜੀ ਨੂੰ ਪਾਣੀ ਲਾਇਆ ਹੋਇਆ ਸੀ ਅਤੇ ਨੱਕਾ ਮੋੜ ਕੇ ਮੈਂ ਖੂਹ ਵੱਲ ਆਉਂਦਾ ਸਾਂ ਅਤੇ ਪਰਿਓਂ ਸੁਲੱਖਣ ਸਿੰਘ ਭੱਜਾ ਆਉਂਦਾ ਨਜ਼ਰ ਆਇਆ। ਮੈਂ ਸੁਲੱਖਣ ਸਿੰਘ ਦਾ ਇਹ ਹਾਲ ਕਦੀ ਨਹੀਂ ਸੀ ਡਿੱਠਾ। ਮੈਦਾਨ ਤਾਂ ਕਿੰਨੀ ਵਾਰੀ ਮੈਂ ਸੁਲੱਖਣ ਦੇ ਨਾਲ ਲੜਿਆ ਸਾਂ, ਪਰ ਇੰਜ ਨਾ ਕਿੱਧਰੋਂ ਸੁਲੱਖਣ ਭੱਜਿਆ ਸੀ ਨਾ ਮੈਂ ਉਹਦੇ ਬਾਰੇ ਇਹ ਸੋਚ ਸਕਦਾ ਸਾਂ। ਉਦਣ ਤਾਂ ਹੱਦ ਹੀ ਹੋ ਗਈ। ਸੁਲੱਖਣ ਦਾ ਸਾਹ ਫੁੱਲਿਆ ਹੋਇਆ ਸੀ, ਉਹਦੇ ਕੇਸ ਖੁੱਲ੍ਹ ਗਏ ਸਨ ਅਤੇ ਪਗੜੀ ਗਲ ਵਿੱਚ ਪਈ ਹੋਈ ਸੀ। ਮੈਂ ਉਹਨੂੰ ਥੰਮਿਆ, ਗੱਲ ਪੁੱਛੀ, ਪਰ ਉਹਦੇ ਮੂੰਹ 'ਚ ਤਾਂ ਗੱਲ ਹੀ ਨਹੀਂ ਸੀ ਨਿਕਲਦੀ। ਕਿਤੇ ਲੜਾਈ ਹੋ ਪਈ ਸੂ, ਪਰ ਏਡਾ ਸੂਰਮਾ ਇਸ ਇਲਾਕੇ ਵਿੱਚ ਤਾਂ ਕੋਈ ਨਹੀਂ ਜਿਹਨੇ ਸਰਦਾਰ ਸੁਲੱਖਣ ਸਿੰਘ ਦਾ ਇਹ ਹਾਲ ਕਰ ਦਿੱਤਾ ਏ, ਮੈਂ ਸੋਚਿਆ। ਸੁਲੱਖਣ ਸਿੰਘ ਹਾਲੇ ਪਿਆ ਹੌਂਕਦਾ ਸੀ, ਗੱਲ ਉਹਦੇ ਮੂੰਹ ਵਿੱਚੋਂ ਨਹੀਂ ਸੀ ਨਿਕਲਦੀ ਅਤੇ ਉਹ ਘੜੀ ਮੁੜੀ ਉੱਧਰ ਪਿਆ ਤੱਕਦਾ ਸੀ ਜਿਹਨੂੰ ਉਹ ਭੱਜ ਕੇ ਆਇਆ ਸੀ। ਆਖਰ ਬੜੀ ਮੁਸ਼ਕਲ ਨਾਲ ਉਹਦੇ ਮੂੰਹ ਵਿੱਚੋਂ ਨਿਕਲਿਆ, ਭਾਉ ਮੈਨੂੰ ਬਚਾ ਲੈ। ਅਤੇ ਮੇਰੀਆਂ ਅੱਖਾਂ ਅੱਗੇ ਹੋਣ ਵਾਲੀ ਲੜਾਈ ਦਾ ਨਕਸ਼ਾ ਆ ਗਿਆ। ਮੇਰੇ ਡੌਲੇ ਫੜਕ ਪਏ ਅਤੇ ਮੈਂ ਕਾਂਬੇ ਨੂੰ ਆਵਾਜ਼ ਮਾਰੀ, ਓਏ ਮਹਿੰਦਰ ਸਿੰਘਾ, ਕੁੜ ਵਿੱਚੋਂ ਸੋਟੇ ਕੱਢ ਲਿਆ। ਸੁਲੱਖਣ ਸਿੰਘ ਕੁਝ ਕੁਝ ਸੰਭਲ ਗਿਆ, ਆਖਣ ਲੱਗਾ, ਨਹੀਂ ਨਹੀਂ ਲੜਾਈ ਨਹੀਂ, ਉਹ ਦਾਰੋ ਨੇ ਮੈਨੂੰ ਅੱਜ ਬਾਹੂ ਫੜ ਲਿਆ ਸੀ ਅਤੇ ਮੈਂ ਨੱਸ ਆਇਆ ਵਾਂ। ਮੈਂ ਹੱਸ ਪਿਆ, ਵਾਹ ਇਹ ਸੁਲੱਖਣ ਸਿੰਘਾ, ਦੁਨੀਆ 'ਤੇ ਆਪਣੀ ਆਕੜ ਅਤੇ ਆਪਣੇ ਜ਼ੋਰ ਦਾ ਰੋਹ ਪਾਇਆ ਹੋਇਆ ਜੀ, ਅਤੇ ਅੱਜ ਸ਼ੋਧੀ ਜਿਹੀ ਕੁੜੀ ਨੇ ਤੇਰਾ ਇਹ ਹਾਲ ਕਰ ਦਿੱਤਾ ਹੈ, ਮੈਂ ਦਿਲ ਵਿੱਚ ਆਖਿਆ। ਦਾਰੋ ਖੈਰ ਸ਼ੋਧੀ ਜਿਹੀ ਕੁੜੀ ਤਾਂ ਨਹੀਂ ਸੀ, ਪੂਰੀ ਰੰਨ ਸੀ, ਮਰਦਮਾਰ ਕਿਸਮ ਦੀ। ਤਦੇ ਤਾਂ ਪਿੰਡ ਦੇ ਕਿਸੇ ਗੱਭਰੂ ਦਾ ਕਦੀ ਹੌਸਲਾ ਨਹੀਂ ਸੀ ਪਿਆ ਭਈ ਦਾਰੋ ਦੇ ਸਾਹਮਣੇ ਖਲੋ ਕੇ ਇੱਕ ਅੱਧ ਗੱਲ ਕਰ ਲਵੇ। ਉਹ ਸੁਲੱਖਣ ਸਿੰਘ 'ਤੇ ਬੜੀ ਗਰਮ ਸੀ, ਪਰ ਸੁਲੱਖਣ ਜਾਂ ਤਾਂ ਉਹਦੇ ਕੋਲੋਂ ਅੱਖਾਂ ਮੀਟ ਕੇ ਲੰਘ ਆਉਂਦਾ ਸੀ ਜਾਂ ਉਹਦਾ ਰਾਹ ਛੱਡ ਕੇ ਦੂਜੇ ਰਾਹ 'ਤੇ ਹੋ ਜਾਂਦਾ ਸੀ, ਅਤੇ ਦਾਰੋ ਸੁਲੱਖਣ ਨੂੰ ਮੁੰਡਿਆਂ ਵਾਂਗੂ ਮਾਹੌਲ ਕਰਕੇ ਲੰਘ ਜਾਂਦੀ ਸੀ। ਅਤੇ ਇਹ ਤਾਂ ਸੁਲੱਖਣ ਸਿੰਘ ਦਾ ਹਾਲ ਸੀ, ਰੰਨ ਅਤੇ ਸੁਲੱਖਣ ਸਿੰਘ ਦੀ ਮੌਤ ਸੀ। ਉਹ ਅਕਸਰ ਆਉਂਦਾ ਹੁੰਦਾ ਸੀ, ਰਤਨ ਸਿੰਘਾ ਜਦੋਂ ਰੰਨ ਸੂਰਮੇ ਵਿੱਚ ਵੜ ਜਾਵੇ ਤਾਂ ਸੂਰਮਾ ਸੂਰਮਾ ਨਹੀਂ ਰਹਿੰਦਾ, ਅਤੇ ਮੈਂ ਐਸੇ ਹੀ ਕਰਕੇ ਰੰਨ ਦੇ ਪਰਛਾਵੇਂ ਕੋਲੋਂ ਵੀ ਡਰਨਾ। ਚਾਰ ਵਰੇ ਪਛਾਂ ਦੀ ਗੱਲ ਏ, ਭਾਊ ਦਾ ਵਿਆਹ ਸੀ, ਚਾਹ ਵੇਲੇ ਜੰਝ ਟੁਰਨੀ ਸੀ। ਸੁਲੱਖਣ ਨੂੰ ਮਨਾਉਂਦਿਆਂ 6-7 ਦਿਨ ਹੋ ਗਏ ਸਨ, ਪਰ ਉਹ ਲੱਤੀ ਨਹੀਂ ਸੀ ਲਾਉਂਦਾ। ਮੈਂ ਨਹੀਂ ਉਹ ਜਾਣਾ ਪਾਊ, ਮੈਂ ਨਹੀਂ ਜਾਣਾ। ਪਰ ਗੱਲ ਕੀ ਏ ਸੁਲੱਖਣਾ? ਪਾਊ ਗੱਲ ਕੋਈ ਨਹੀਂ, ਮੈਂ ਨਾ ਵੀ ਜਾਵਾਂ ਤਾਂ ਕੀ ਹੋਵੇਗਾ? ਨਹੀਂ ਸੁਲੱਖਣਾ, ਤੂੰ ਜ਼ਰੂਰ ਜਾਵੇਂਗਾ, ਨਹੀਂ ਤਾਂ ਤੇਰੀ ਮੇਰੀ ਬਸ। ਮੈਂ ਦੋ ਟੋਕ ਫੈਸਲਾ ਕਰ ਦਿੱਤਾ। ਤੂੰ ਮੇਰੀਆਂ ਬੇੜੀਆਂ ਵਿੱਚ ਵੱਟੇ ਪਾ ਕੇ ਰਾਜ਼ੀ ਏ ਤਾਂ ਚੱਲ, ਪਰ ਰਾਤ ਮੈਂ ਜੰਜ ਨਾਲ ਨਹੀਂ ਆਪਣੇ ਮਾਮੇ ਦੇ ਘਰ ਰਵਾਂਗਾ, ਅਤੇ ਤੂੰ ਵੀ। ਅੱਛਾ, ਮੈਂ ਆਖਿਆ। ਪੰਡੋਰੀ ਸੁਲੱਖਣ ਸਿੰਘ ਦੇ ਨਾਨਕੇ ਸਨ ਅਤੇ ਮੈਂ ਪੁੱਛਿਆ, ਕੁਝ ਉੱਥੇ ਸ਼ਰੀਕੇ ਬਰਾਦਰੀ ਦਾ ਝਗੜਾ ਏ? ਨਹੀਂ, ਉਹ ਆਖਣ ਲੱਗਾ। ਜੰਝ ਟੁਰ ਪਈ। ਸੁਲੱਖਣ ਸਿੰਘ ਜੰਝ ਤੋਂ ਲਾਂਭੇ ਲਾਂਭੇ ਘੋੜੇ ਨੂੰ ਗਾਮ ਲਈ ਜਾਂਦਾ ਸੀ। ਮੁੰਡੇ ਘੋੜੇ ਘੋੜੀਆਂ ਨੂੰ ਛੇੜਦੇ ਜਾਂਦੇ ਸਨ। ਮੈਂ ਘੋੜਾ ਵਧਾਇਆ ਅਤੇ ਸੁਲੱਖਣ ਨੂੰ ਆਖਿਆ, ਸੁਲੱਖਣਾ, ਘੋੜੇ ਦੀ ਜ਼ਰਾ ਵਾਗ ਢਿੱਲੀ ਕਰ, ਇਸ ਤਰ੍ਹਾਂ ਔਖਾ ਹੁੰਦਾ ਪਿਆ ਏ, ਵੇਖ ਖਿੱਚ ਖਿੱਚ ਕੇ ਤੂੰ ਇਹਦਾ ਮੂੰਹ ਹੀ ਵੱਢ ਛੱਡਿਆ ਏ। ਹੈਂ? ਸੁਲੱਖਣ ਸਿੰਘ ਜਿਵੇਂ ਸੁੱਤਾ ਸੀ। ਉਹ ਨਹੀਂ ਪਾਊ, ਉਹ ਹੌਲੀ ਜਿਹੀ ਹੱਸ ਕੇ ਆਖਣ ਲੱਗਾ। ਕੀ ਸੋਚਣਾ ਏ ਪਿਆ? ਮੈਂ ਪੁੱਛਿਆ। ਕੁਝ ਨਹੀਂ, ਕੁਝ ਨਹੀਂ, ਮੈਂ ਸੋਚਦਾ ਸਾਂ ਭਈ ਪੰਡੋਰੀ ਨੇੜੇ ਆ ਗਈ ਏ। ਉਹ ਸਾਹਮਣੇ ਰੁੱਖ ਪੰਡੋਰੀ ਦੇ ਨੇ,
ਸੁਲੱਖਣ ਆਖਣ ਲੱਗਾ। ਉਸ ਦਿਨ ਸੁਲੱਖਣ ਕੁਝ ਬੁਝਿਆ ਬੁਝਿਆ ਸੀ। ਸਾਰਾ ਰਾਹ ਹੂੰ ਹਾਂ ਦੇ ਸਵਾ ਉਹਨੇ ਕੋਈ ਗੱਲ ਨਾ ਕੀਤੀ। ਪੰਡੋਰੀ ਆ ਗਈ, ਜੰਝ ਬਹਿ ਗਈ ਅਤੇ ਸੁਲੱਖਣ ਮੈਨੂੰ ਅੱਖ ਮਾਰੀ। ਅਸੀਂ ਉੱਠ ਕੇ ਤੁਰ ਪਏ। ਜੰਝ ਪਾਣੀ ਵੀ ਪੀਂਦੀ ਸੀ, ਕਿਸੇ ਨੇ ਧਿਆਨ ਹੀ ਨਾ ਕੀਤਾ। ਉਤਲੀ ਪੱਤੀ ਸੁਲੱਖਣ ਦੇ ਮਾਮੇ ਦਾ ਘਰ ਸੀ। ਮੈਨੂੰ ਹਵੇਲੀ ਬਹਾ ਕੇ ਆਪ ਸੁਲੱਖਣ ਘਰ ਗਿਆ ਅਤੇ ਜਾਂਦਾ ਜਾਂਦਾ ਪਰਤ ਆਇਆ। ਨਾਲ ਉਹਦੇ ਮਾਮੇ ਦਾ ਪੁੱਤਰ ਤਾਰਾ ਸਿੰਘ ਸੀ। ਤਾਰਾ ਸਿੰਘ ਨੇ ਤੂੜੀ ਦੀ ਮੂਸਲ ਵਿੱਚੋਂ ਦੋ ਬੋਤਲਾਂ ਕੱਢੀਆਂ ਅਤੇ ਸੁਲੱਖਣ ਨੂੰ ਫੜਾ ਕੇ ਆਖਣ ਲੱਗਾ, ਭਾਊ ਪੀਏਗਾ ਤਾਂ ਯਾਦ ਕਰੇਗਾ, ਬੜੇ ਚਿਰ ਦੀ ਰੱਖੀ ਸੀ ਤੇਰੇ ਨਾਂ ਦੀ। ਰਤਨ ਸਿੰਘਾ ਆ ਭਾਊ ਕੁਝ ਨਸ਼ਾ ਪਾਣੀ ਕਰ ਲੈ ਅਤੇ ਫਿਰ ਰਾਤ ਦੇਰ ਢਲੇ ਤੱਕ ਮੈਂ ਅਤੇ ਸੁਲੱਖਣ ਪੀਂਦੇ ਰਹੇ। ਪਰ ਸੁਲੱਖਣ ਮੂੰਹ ਕੁਝ ਨਾ ਬੋਲਿਆ, ਜਿਵੇਂ ਉਹਦੇ ਮੂੰਹ ਨੂੰ ਜੰਦਰਾ ਵੱਜਿਆ ਹੋਇਆ ਸੀ। ਮੈਂ ਤਾਂ ਬਸ ਕਰਕੇ ਰੋਟੀ ਖਾਣ ਲੱਗ ਪਿਆ ਅਤੇ ਸੁਲੱਖਣ ਹਾਲੀ ਪੀਣ ਡਿਆ ਸੀ ਅਤੇ ਉਹ ਪੀਂਦਾ ਰਿਹਾ। ਉਦਣ ਤਾਂ ਸੱਚੀ ਮੁੱਚੀ ਉਹਨੇ ਪੀਣ ਵਾਲੀ ਹੱਦ ਕਰ ਛੱਡੀ। ਸਵੇਰੇ ਸੌਂ ਕੇ ਉੱਠੇ ਤਾਂ ਸੁਲੱਖਣ ਦੀ ਮੰਜੀ 'ਤੇ ਤਾਰਾ ਸਿੰਘ ਬੈਠਾ ਸੀ। ਆਖਣ ਲੱਗਾ, ਭਾਈਆ ਜੀ ਸੁਲੱਖਣ ਕੁਝ ਵੱਲ ਨਹੀਂ ਸੀ ਅਤੇ ਪਿੰਡ ਚਲਾ ਗਿਆ ਏ। ਮੈਂ ਹੈਰਾਨ ਰਹਿ ਗਿਆ, ਭਾਈ ਸੁਲੱਖਣ ਰਾਤੋਂ ਰਾਤ ਪਿੰਡ ਕਿਉਂ ਚਲਾ ਗਿਆ ਏ? ਜੰਝ ਪਿੰਡ ਮੁੜੀ ਅਤੇ ਮੈਂ ਸਭ ਤੋਂ ਪਹਿਲਾਂ ਸੁਲੱਖਣ ਦੇ ਘਰ ਗਿਆ, ਪਰ ਉਹ ਘਰ ਨਹੀਂ ਸੀ ਅਤੇ ਉਹ ਪੂਰੇ 7 ਦਿਨ ਘਰ ਨਹੀਂ ਵੜਿਆ। ਬੰਤੋ ਵਿਚਾਰੀ ਦੇ ਪੈਰ ਫੇਰੇ ਮਾਰ ਮਾਰ ਕੇ ਕੱਸ ਗਏ। ਔੜਕ ਨੂੰ ਵੱਡਾ ਭਰਾ, ਭਰਾ ਕੀ ਪਿਓ ਮਾਂ ਭੈਣ ਅਤੇ ਸਭ ਕੁਝ ਬੰਤੋ ਦਾ ਸੁਲੱਖਣ ਹੀ ਸੀ, ਜਾਂ ਫਿਰ ਇੱਕ ਦੂਰ ਦੀ ਮਾਸੀ ਜਿਹੜੀ ਜਵਾਨ ਬੰਤੋ ਦੇ ਨਾਲ ਘਰ ਰਹਿੰਦੀ ਹੁੰਦੀ ਸੀ। ਹੋਰ ਬੰਤੋ ਦਾ ਹੈ ਕੌਣ ਸੀ? ਬੰਤੋ ਦੇ ਰੋ ਰੋ ਕੇ ਅੱਥਰੂ ਸੁੱਕ ਗਏ। ਮੇਰੀ ਫਿਰ ਫਿਰ ਕੇ ਜੁੱਤੀ ਵੀ ਕੱਸ ਗਈ, ਪਰ ਸੁਲੱਖਣ ਦਾ ਪਤਾ ਨਾ ਲੱਗਾ। ਉਦਣ ਰਾਤ ਮੈਂ ਬੰਤੋ ਨੂੰ ਤਸੱਲੀ ਦੇ ਕੇ ਉੱਠਿਆ ਅਤੇ ਸੁਲੱਖਣ ਦੀ ਹਵੇਲੀ ਆ ਕੇ ਉਹਦੇ ਡੰਗਰਾਂ ਨੂੰ ਪੱਠਾ ਦਿੱਤਾ ਪਾਇਆ ਅਤੇ ਸੌਣ ਲਈ ਮੰਜੀ ਡਾਈ ਅਤੇ ਬੰਤੋ ਦੁੱਧ ਲੈ ਕੇ ਆ ਗਈ। ਭਾਊ ਦੇ ਘੋੜਿਆਂ ਬਾਜੋਂ ਹਵੇਲੀ ਦੀ ਰੌਣਕ ਅੱਧੀ ਵੀ ਨਹੀਂ ਰਹਿ ਗਈ। ਕੋਈ ਗੱਲ ਨਹੀਂ ਬੰਤੋ ਵੀਰ, ਤੇਰਾ ਭਾਊ ਵੀ ਅਤੇ ਉਹਦਾ ਘੋੜਾ ਵੀ ਆ ਜਾਵੇਗਾ, ਜੀ ਥੋੜ੍ਹਾ ਨਾ ਕਰ, ਮੈਂ ਬੰਤੋ ਦੇ ਸਿਰ 'ਤੇ ਪਿਆਰ ਦੇ ਕੇ ਆਖਿਆ। ਪਰ ਭਾਈਆ ਜੀ ਪੰਡੋਰੀ ਕੋਈ ਗੱਲ ਤਾਂ ਨਹੀਂ ਸੀ ਹੋਈ ਉਦਣ? ਕਿਹੋ ਜਿਹੀ ਗੱਲ? ਕੋਈ ਤੇ ਅੱਗੋਂ ਬੰਤੋ ਹੋਰੇ ਕਿਉਂ ਰੁਕ ਗਈ, ਕੁਝ ਨਾ ਬੋਲੀ। ਭਾਬੀ ਪਸੰਦ ਆਈ ਜੇ? ਬੰਤੋ ਨੇ ਗੱਲ ਪਰਤਾਈ। ਐਵੇਂ ਬਾਂਦਰੀ ਜਾਈਏ, ਮੈਂ ਬੰਤੋ ਨੂੰ ਛੇੜਿਆ। ਆ ਹਾਏ ਐਡੀ ਸੋਹਣੀ ਜੇ, ਮੇਰੀ ਭਾਬੀ ਹੁੰਦੀ ਤਾਂ ਮੇਰੇ ਪੈਰ ਹੀ ਭੋਏ 'ਤੇ ਨਾ ਲੱਗਦੇ। ਤੇਰੀ ਭਾਬੀ ਤਾਂ ਅਸੀਂ ਇੱਦੋਂ ਸੋਹਣੀ ਲਿਆਵਾਂਗੇ, ਸੁਲੱਖਣ ਸਿੰਘ ਨਾਲੋਂ ਵੀ ਬਾਂਕੀ, ਪਰ ਤੂੰ ਕਿਹੜੀ ਫਿਰ ਮਠਿਆਈ ਖਵਾ ਦੇਣੀ ਹੈ? ਪੱਕੀ ਖਵਾਵਾਂਗੀ, ਸਹੁੰ ਚੁੱਕ ਧਰਮ ਨਾਲ। ਅੱਛਾ ਭਾਈ ਸੁਲੱਖਣ ਆ ਲਵੇ ਅਤੇ ਉਹਨੂੰ ਆਨੇ ਆ ਭਾਈ ਹੋਰ ਕੰਮ ਫੇਰ ਕਰੀ, ਪਹਿਲੋਂ ਸਾਡੀ ਬੰਤੋ ਲਈ ਭਾਬੀ ਲਿਆ, ਠੀਕ ਹੈ ਨਾ? ਆਹੋ ਜਾ ਹੁਣ ਤੂੰ ਸੌਂ, ਸ਼ਾਬਾਸ਼, ਬੜੀ ਬੀਬੀ ਕੁੜੀ ਹੈ। ਮੈਨੂੰ ਘਰੋਂ ਡਰ ਲੱਗਦਾ ਹੈ, ਮਾਸੀ ਤਾਂ ਸ਼ਾਮਾਂ ਨੂੰ ਹੀ ਸੌਂ ਜਾਂਦੀ ਹੈ ਅਤੇ ਭਾਊ ਬਾਜੋ ਮੇਰਾ ਜੀ ਨਹੀਂ ਲੱਗਦਾ। ਉਹ ਤਾਂ ਕਿੰਨੀ ਕਿੰਨੀ ਰਾਤ ਗਏ ਤਾਂ ਹੀ ਮੇਰੇ ਨਾਲ ਗੱਲਾਂ ਕਰਦਾ ਰਹਿੰਦਾ ਹੁੰਦਾ ਸੀ, ਆਏ ਮੇਰਾ ਭਾਊ ਹੋਰੇ ਕਿੱਥੇ? ਅਤੇ ਉਹਦਾ ਭਾਊ ਉਸ ਵੇਲੇ ਹਵੇਲੀ ਦਾ ਬੂਹਾ ਪਿਆ ਲੰਘਦਾ ਸੀ। ਉਹਦਾ ਘੋੜਾ ਹਵੇਲੀ ਵਿੱਚ ਵੜਦਿਆਂ ਹੀ ਹਿਣਕ ਪਿਆ ਅਤੇ ਬੰਤੋ ਦੌੜ ਕੇ ਘੋੜੇ ਦੇ ਗਲ ਨਾਲ ਚਿੰਬੜ ਗਈ। ਮੈਂ ਵੀ ਉੱਠ ਕੇ ਸੁਲੱਖਣ ਨਾਲ ਸਾਫ ਸਲਾਮਤ ਕੀਤੀ, ਪਰ ਸੁਲੱਖਣ ਦੇ ਮੂੰਹ ਨੂੰ ਤੇ ਜੰਦਰਾ ਵੱਜਿਆ ਹੋਇਆ ਸੀ। ਚੰਨ ਦੀ ਨਿੰਮੀ ਜਿਹੀ ਲੋ ਦੇ ਵਿੱਚ ਮੈਂ ਉਹਦਾ ਚਿਹਰਾ ਵੇਖਿਆ, ਜਿਹੜਾ ਸਰੋਂ ਦੇ ਫੁੱਲ ਵਾਂਗੂੰ ਜ਼ਰਦ ਸੀ। ਉਹਦੇ ਬੁੱਲ ਇੱਕ ਦੂਜੇ ਨਾਲ ਜੁੜੇ ਹੋਏ ਸਨ। ਉਹਦੀ ਦਾੜੀ ਦੇ ਉਂਗਲ ਉਂਗਲ ਵਾਲ ਮਾੜੇ ਜੱਟ ਦੇ ਘਾਹ ਵਾਂਗੂੰ ਖਿਲਰੇ ਹੋਏ ਸਨ। ਉਹਦੀਆਂ ਉਤਾਂਹ ਉੱਠੀਆਂ ਕੁੰਡਲਾਂ ਵਾਲੀਆਂ ਮੁੱਛਾਂ ਠਾਂ ਨੂੰ ਚੁੱਕੀਆਂ ਹੋਈਆਂ ਸਨ। ਉਹਦੀਆਂ ਅੱਖਾਂ ਵਿੱਚ ਨਾ ਨੂਰ ਸੀ ਨਾ ਰੋਸ਼ਨੀ। ਉਹ ਕਿੰਨਾ ਬਦਲ ਗਿਆ ਸੀ,
उन्हें हथों छवी दूर खुरली विच सुट दिती ते हौली जी काठी दे बन्ने नू हथ पा के घोड़े तो उतरिया ते लड़खड़ाउंदे कदमां नाल लागे वाली मंजी ते बह गया। तगड़ा ते है? नहीं पाऊ, वो हौली जी हौका भर के बोलिया। किथे सैं? शहर। ओए मूर्खा, कुछ घर दा ख्याल कर दूं, घर जवान भैन रो रो के फावी हो गई है। ओए तू सुनिया ही कल दिन तू? मैं उन्हों डांटिया। इहो जे वेले ते मैं उन्हों अक्सर दाबा दुबा मार लैंदा हुंदा सां, भावें जेकर वो उम्रों मैथों 4-5 साल वड्डा ही सी। घर तू जो हैगा सें बंतो कोल, ते मेरा उन्हें 4 पाउणा सी। ते बंतो घोड़ा बन के टुरी आउंदी सहम के उन्हें ही पैरां ते खलो गई जिन्हां ते उन्हें ये गल सुनी सी। सुलक्खण बोलिया, ए कुड़े मेरी रोटी इत्थे ही दे जा। ते मैनू जापिया भई सुलक्खण कुछ चिड़चिड़ा जिहा हो गया है। मैं चलां फिर। मैं उठिया। अच्छा, सुलक्खण ने रुखा जिहा जवाब दिता। अगले दिन मैं छा वेला पिया करदा सां, बंतो आ गई। सलाम आखनी है भाभी? बंतो पीढ़ी लै के चौंके विच साढ़े कोल बह गई। मैं भाभी दे मत्थे ते पईयां त्यूड़ियां नूं पिया वेंदा सां जिहड़ियां बंतो नूं वेख के पै गईयां सन, ते भाभी ने उहदी सलाम दा जवाब भी ना दिता। मैं भैड़ा पै गया ते बंतो दे सिर ते मैं प्यार दे के आख्या, आ रोटी खा लै बंतो वीर। नहीं भाईया जी, वाहेगुरु बहुती देवे, मैं छा वेला पका खवा के आई हाँ। किधर आई सैं? तुहानू सद्दण। खैर ते है वे? भाऊ ने सद्या है। खैर मेरी है, भाऊ कुछ तगड़ा नहीं। बंतो गल्लां पी करदी सी ते ओदियां नज़रां भाभी ते गड्डियां सन। भाभी दे हथों पीड़ा छुट के डिग पिया ते वह चमक के बोली, जा उस सके दी गल सुन जा के, इत्थे की दफ्तर खोल के बैठा होया है। ते मैं ते बंतो उठ के आ गए। वो दिन जाए ते अज दा दिन आए, भाभी सुलक्खण ते बंतो नूं बदज़बानियों नहीं मुड़ी। गल किसे दी होवे, कसूर किसे दा होवे, भाभी उन्हां नूं गालां कढ़दी ते बददुआवां देंदी कदे ना थकदी। सुलक्खण साडे शरीके बरादरी विचों सी ते बंतो ते सुलक्खण साडे वल दिन विच इक अद फेरा जरूर मारदे हुंदे सन। पर जिस दिन दी भाभी घर आई सी, सुलक्खण नूं ते सहुं जे उह साडी दलीज लंघिया होवे, ते बंतो वी दूजी वारी कदी ना आई। भाभी नूं सुलक्खण होरां नाल की वैर सी ਇਹ ਤਾਂ ਸਾਨੂੰ ਪਤਾ ਨਹੀਂ, ਪਰ ਭਾਬੀ ਤੇ ਉਹਨਾਂ ਦੀ ਵਾਹ ਦੀ ਵੀ ਦੁਸ਼ਮਣ ਸੀ। ਤੇ 4 ਸਾਲ ਇਦਾਂ ਹੀ ਲੰਘ ਗਏ। ਭਾਬੀ ਮੇਰੀਆਂ ਸ਼ਿਕਾਇਤਾਂ ਲਾਉਣ ਨੂੰ ਸਦੇ ਸ਼ੇਰ ਸੀ। ਸ਼ੁਰੂ ਵਿੱਚ ਤੇ ਭਾਵੋ ਨੇ ਮੈਨੂੰ ਝਾੜਿਆ ਝੂੜਿਆ, ਪਰ ਜਦੋਂ ਉਹਨੂੰ ਪਤਾ ਲੱਗਾ ਭਈ ਇਹ ਆਦਤ ਭਾਬੀ ਆਪਣੇ ਪੇਕਿਆਂ ਤੋਂ ਲੈ ਕੇ ਆਈ ਹੈ, ਤੇ ਭਾਵੋ ਨੇ ਗੱਲ ਹੀ ਸੁਣਨੀ ਛੱਡ ਦਿੱਤੀ। ਬਸ ਭਾਬੀ ਸੁਲੱਖਣ ਅਤੇ ਉਹਦਿਆਂ ਅਗਲਿਆਂ ਪਿਛਲਿਆਂ ਨੂੰ ਸਲਵਾਤਾਂ ਸੁਣਾ ਕੇ ਚੁੱਪ ਹੋ ਜਾਂਦੀ ਅਤੇ ਭਾਊ ਹੱਸ ਛੱਡਦਾ। ਸੁਲੱਖਣ ਵੀ ਬੁਝਾਰਤ ਹੀ ਬਣ ਗਿਆ ਹੋਇਆ ਸੀ, ਮੈਨੂੰ ਤਾਂ ਉਹਦੀ ਵੀ ਸਮਝ ਨਹੀਂ ਸੀ ਆਉਂਦੀ। ਔਰੇ ਉਹ ਬਿਮਾਰ ਹੋ ਗਿਆ ਹੋਇਆ ਸੀ, ਨਾ ਉਹਨੂੰ ਡੰਗਰ ਢੋਰ ਦਾ ਪਤਾ ਸੀ ਅਤੇ ਨਾ ਫਸਲ ਬੰਨੇ ਦੀ ਖਬਰ। ਸਾਰਾ ਦਿਨ ਉਹ ਅੰਦਰ ਪਿਆ ਰਹਿੰਦਾ, ਰਾਤ ਪੈਂਦਿਆਂ ਹੀ ਉਹ ਬੋਤਲ ਫੜ ਕੇ ਹਵੇਲੀ ਚਲਾ ਜਾਂਦਾ। ਮੈਂ ਜਾਂਦਾ ਅਤੇ ਬਸ ਹੂੰ ਹਾਂ ਤੋਂ ਗੱਲ ਅਗਾਂਹ ਨਾ ਵੱਧਦੀ। ਇੰਝ ਲੱਗਦਾ ਸੀ ਜਿਵੇਂ ਉਹਨੂੰ ਕੋਈ ਦੁੱਖ ਅੰਦਰ ਹੀ ਅੰਦਰ ਖਾਈ ਜਾਂਦਾ ਹੈ। ਜਾਪਦਾ ਸੀ ਭਈ ਉਹ ਡੂੰਘੀਆਂ ਸੋਚਾਂ ਵਿੱਚ ਡੁੱਬਾ ਰਹਿੰਦਾ ਹੈ। ਪਿੰਡ ਦੇ ਲੋਕ ਰੰਗ ਭਰੰਗੀਆਂ ਗੱਲਾਂ ਕਰਦੇ ਸਨ। ਕੋਈ ਆਉਂਦਾ ਸੀ, ਕਿਤੇ ਅੱਖ ਲੜ ਗਈ ਸੂ। ਕੋਈ ਕਹਿੰਦਾ ਸੀ, ਕਿਸੇ ਪੀਰ ਫਕੀਰ ਦੀ ਮਾਰ ਵਗ ਗਈ ਸੂ। ਕੋਈ ਆਉਂਦਾ ਸੀ, ਭੈਣ ਜਵਾਨ ਹੋਈ ਸੂ ਅਤੇ ਸਾਰੀ ਬਦਮਾਸ਼ੀ ਭੁੱਲ ਗਈ ਸੂ। ਗੱਲ ਕੀ ਭਈ ਜਿੰਨੇ ਮੂੰਹ ਆਉਣੀਆਂ ਗੱਲਾਂ। ਪਰ ਸੁਲੱਖਣ ਅਤੇ ਲੋਕਾਂ ਵਿੱਚੋਂ ਇੰਝ ਨਿਕਲ ਗਿਆ ਸੀ ਜਿੱਦਾਂ ਉਹ ਕਿਧਰੇ ਟੁਰ ਗਏ ਆਏ।
बस आ जा के मैं उहदे घर जांदा ते उह दो चार गल्लां कर लैंदा या उठ के मेरे नाल हवेली तक आ जांदा। बस सच पुछो ते सुलक्खण उह सुलक्खण ही नहीं सी रह गया। ते अज लौडे वेले जदों मैं सुलक्खण सिंह वल गया ते उह इशनान पिया करदा सी, मैनूं दूरों ही वेख के नारा मारियो सू, बल्ले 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 अज ते कीड़ी दे घर न रहण आ गया ए, ए कुड़िए मंजी कढ वेड़े विच ते नाले दुध लिया। मैं वेख्या भई सुलक्खण बड़ा खुश पिया जापदा सी ते बंतो दे भी पीले मूँह ते अज लाली चढ़ी सी और वीर दी खुशी नाल। भाऊ बड़े वेले ते अपड़िया है, मैं तेरे वल बंदा घलन लगा सां, सुलक्खण सिंह हस के आखन लगा। सचमुच सहुं गुरु दी, क्यों भला बंतो मैं कोई झूठ मार रहा है? ते बंतो हौरे क्यों मेरे वल वेख के लाल सूई हो गई ते उन्हें शर्मा के मूँह फेर लिया। और जा दुध लिया शदैन जई ते नाले मेरे लीड़े कढ संदूक विचों, अज तेरे नाल कुछ जरूरी गल्लां करनियां ने। कर, मैं आख्या, इत्थे नहीं पंडोरी चल के रातों रात परत आवांगे। पर भाऊ ते मैनू पता है तेरा भाऊ इत्थे नहीं, वह शहर गए आए, उहदे नाल ते गल हो गई है, तू इंज कर घोड़ा लैके मैनू बाहर मड़ियां वाले खूह ते आ मिल। चंगा, ते मैं घर आके धोते लीड़े पाए ते हवेली विचों घोड़ा लैके दारे आया ते सुलक्खण सिंह घोड़े ते चढ़िया चाचे गुलाब नाल गल्लां पिया करदा सी। उहदे नवें कपड़े ते केसरी रंग दी माया वाली पग उहनूं बड़ी सोहणी पई लगदी सी। उहने घोड़े दी लगाम पट थले नप के पग ते साफा बद्धा ते मैनूं अख मार के घोड़े दा मूँह मोड़ के उहनूं अड्डी ला दित्ती ते उहदा घोड़ा धूड़ दा बदल बना के पिंडों बाहर वाली सड़क ते धूड़ विच ही गुम हो गया। ते मैं दारे वाले बोर्ड थले खलोता पिया सोचदा सां भई किते भाभी ना वेख लवे, मत फिर साड़ी शामत आ जावे। शाम रात बनदी जांदी सी ते मैं अपने घोड़े नूं जरा छेड़ दिता। मड़ियां वाले खूह ते सुलक्खण मैनूं उड़ीकदा पिया सी। बड़ा चिर ला दिता यार, वो आखण लगा, पर खैर चल हुण तुरे चलीए। चल, सुलक्खण सिंह ने अपना घोड़ा मेरे नेड़े करके मेरे वल इंज वेख्या जिवें वह मेरे चेहरे नूं पढ़दा पिया सी। मैं थोड़िया दिनों तक किते जाना है, उन्हें गल शुरू की थी। किथे, मैं उन्हें टोकिया, ये ना पूछ, गल सुन लै पहलों, यह भी नहीं पता कि मैं उतों कदी परत के आवांगा कि नहीं। वो गल करदा करदा रुक गया ते बंतो मेरे मूँह निकल गया, वो अपने घर चली जाएगी। केड़े अपने घर? अपने सहुरे। किथे? तेनू ये रिश्ता पसंद है? सुलक्खण सिंह ने मेरी गल ते गल कर दिती ते मैं हैरान रह गया। उन्हें घोड़ा खिलार लिया ते तिखियां नज़रां नाल मेरे वल वेख के आखण लगा, बोलदा नहीं पाऊ। मैं तेरी गल नहीं समझिया सुलक्खणा। ओए रत्तू, गल सीधी है, मैं तेरे पाऊ नाल भी गल कर ली है। उन्हें ते हाँ कर दिती है, तेरे नाल चंगा मुंडा लभना भी मुश्किल है, नाले बंतो भी खुश रहेगी, तेनू पता है बंतो मेरी भैन ही नहीं मेरी धी भी है, उहदी खुशी लई मैं दुनिया का हर काम कर सकना वा। तेरी मर्जी पुछनी सी ते मैं ये भार सिरों ला के जाण वाला बना, तेरे की मर्जी है? ते भाभी? भाभी, सुलक्खण जिवें गुम हो गया ते फिर हौली जिही आखण लगा, वो भी मन जाएगी। ते मैं सुलक्खण दी इस गल ते हस पिया। सुलक्खण ने हौरे मेरे दिल दी गल बुझ ली
ਅਤੇ ਉਹ ਭੈੜਾ ਪੈ ਗਿਆ। ਆਖਣ ਲੱਗਾ, ਭਾਬੀ ਨਾਲ ਬੰਤੋ ਦਾ ਝੱਟ ਨਹੀਂ ਲੰਘਣਾ, ਮੈਨੂੰ ਪਤਾ ਏ, ਪਰ ਤੂੰ ਛੱਡ ਇਸ ਗੱਲ ਨੂੰ। ਬਣਿਆ ਬਣਾਇਆ ਘਰ ਤੇਰੇ ਕੋਲ ਏ, ਤੂੰ ਬੰਤੋ ਦੇ ਨਾਲ ਹੀ ਰਵੇਂਗਾ। ਜ਼ਮੀਨ ਦੇ ਜਿਹੜੇ ਚਾਰ ਮਰਲੇ ਆਏ ਨੇ ਉਹਨਾਂ ਨੂੰ ਵਾਹ ਅਤੇ ਖਾ। ਮਾਲ ਡੰਗਰ ਵੀ ਹੈ, ਹੋਰ ਜਿਹੜੀ ਸ਼ਾਇਦ ਤੁਹਾਨੂੰ ਲੋੜ ਹੋਵੇਗੀ ਮੈਂ ਲੈ ਕੇ ਦੇ ਜਾਵਾਂਗਾ, ਪਰ ਇਹ ਕੰਮ ਮੈਂ ਬਹੁਤ ਛੇਤੀ ਕਰ ਦੇਣਾ ਚਾਹੁੰਦਾ ਹਾਂ। ਜਿੱਦਾਂ ਤੁਹਾਡੀ ਮਰਜ਼ੀ, ਮੈਂ ਆਖਿਆ। ਜਿਉਂਦਾ ਰੋ ਪਈ ਸ਼ੇਰਾ, ਸੁਲੱਖਣ ਮੈਨੂੰ ਥਾਪੀ ਦੇ ਕੇ ਆਖਣ ਲੱਗਾ, ਅਤੇ ਤੂੰ ਹੁਣ ਘਰ ਚੱਲਣਾ ਏ ਤਾਂ ਚੱਲ, ਮੈਂ ਪੰਡੋਰੀ ਫੇਰਾ ਮਾਰ ਆਵਾਂ। ਚੰਗਾ, ਅਤੇ ਮੈਂ ਘੋੜਾ ਪਿੰਡ ਨੂੰ ਮੋੜ ਲਿਆ। ਸੁਲੱਖਣ ਸਿੰਘ ਮੇਰੇ ਲਈ ਬੁਝਾਰਤ ਜੀ ਬਣ ਗਿਆ ਸੀ। ਮੈਨੂੰ ਤਾਂ ਉਹਦੀ ਸਮਝ ਨਹੀਂ ਆਈ ਭਈ ਉਹ ਕੀ ਗੱਲ ਪਿਆ ਕਰਦਾ ਸੀ, ਅਤੇ ਉਹਨੇ ਕਿੱਥੇ ਜਾਣਾ ਸੀ, ਜਿੱਥੋਂ ਹੋ ਰਹੇ ਉਹ ਪਰਤ ਕੇ ਆਵੇ ਜਾਂ ਨਾ। ਸਵੇਰੇ ਭਾਬੀ ਅਜੇ ਦੁੱਧ ਹੀ ਪਈ ਰਿੜਕਦੀ ਸੀ ਅਤੇ ਮੈਂ ਉਹਨੂੰ ਆਖਿਆ, ਭਾਬੀ ਇੱਕ ਗੱਲ ਕਰਾਂ। ਦੋ ਕਰ ਮੇਰਾ ਚੰਨ, ਲੈ ਪੁੱਛਣ ਦੀ ਕੀ ਲੋੜ ਸੀ। ਭਾਬੀ ਪਿਆਰ ਨਾਲ ਆਖਣ ਲੱਗੀ, ਬੰਤੋ ਦਾ ਸਾਕ ਲੱਭ ਜਾਵੇ ਤੇ। ਕਿਹੜੀ ਬੰਤੋ? ਭਾਬੀ ਨੇ ਮੇਰੀ ਗੱਲ 'ਤੇ ਗੱਲ ਕਰ ਦਿੱਤੀ। ਆਪਣੇ ਸੁਲੱਖਣ ਦੀ ਭੈਣ, ਹੋਰ ਕਿਹੜੀ ਬੰਤੋ? ਬੜੀ ਸੁਗੜ ਕੁੜੀ ਏ ਅਤੇ ਤੈਨੂੰ ਵੀ ਆਰਾਮ ਹੋ ਜਾਵੇਗਾ। ਉਸ ਕੁੱਤੇ ਚੋਰ ਅਤੇ ਬਦਮਾਸ਼ ਦਾ ਨਾਂ ਨਾ ਲੈ ਇੱਥੇ, ਵਾਹਿਗੁਰੂ ਉਹਨੂੰ ਤੇ ਕਿਸੇ ਕਾਂ ਕੁੱਤੇ ਦੀ। ਉਹ ਪਰ ਭਾਬੀ, ਮੈਂ ਤਾਂ ਬੰਤੋ ਦੀ ਗੱਲ ਕਰਨਾ ਪਿਆ ਵਾਂ। ਚੋਰ ਦੀ ਭੈਣ ਠੱਗਣੀ, ਉਹ ਤਾਂ ਆਪਣੇ ਭਰਾ ਟੁੱਟ ਪੈਣੇ ਨਾਲ ਵਿਚਾਰ ਪੈ ਰਗਾਂ ਏ, ਇਸ ਘਰ ਵਿੱਚ ਉਹ ਨਹੀਂ ਆ ਸਕਦੀ। ਭਾਬੀ ਗੁੱਸੇ ਨਾਲ ਲਾਲ ਪੀਲੀ ਹੋ ਕੇ ਬੋਲਦੀ ਜਾਂਦੀ ਸੀ ਅਤੇ ਮੇਰੇ ਮੂੰਹ ਨਿਕਲ ਗਿਆ, ਤੇਰੀਆਂ ਇਹਨਾਂ ਗਾਲਾਂ ਅਤੇ ਬਾਦਵਾਵਾਂ ਦੇ ਹੱਥੋਂ ਉਹ ਵਿਚਾਰਾ ਪਿੰਡ ਹੀ ਛੱਡ ਚੱਲਿਆ ਏ। ਭਾਬੀ ਦੇ ਚਿਹਰੇ ਦਾ ਰੰਗ ਪੀਲਾ ਪੈ ਗਿਆ ਅਤੇ ਛੇਤੀ ਨਾਲ ਆਖਣ ਲੱਗੀ, ਤੈਨੂੰ ਕੌਣ ਆਉਂਦਾ ਏ? ਉਹ ਆਪ ਅਤੇ ਅੱਗੋਂ ਭਾਬੀ ਦੇ ਮੂੰਹ ਨੂੰ ਹਰੇ ਜੰਦਰਾ ਵੱਜ ਗਿਆ ਅਤੇ ਉਹ ਦੁੱਧ ਛੱਡ ਕੇ ਅੰਦਰ ਚਲੀ ਗਈ ਅਤੇ ਮੈਂ ਬਾਹਰ ਨਿਕਲ ਆਇਆ। ਮੈਂ ਹਵੇਲੀ ਸਾਂ ਅਤੇ ਭਾਬੀ ਮੈਨੂੰ ਰੋਟੀ ਵੇਲਾ ਖਾਣ ਲਈ ਸੱਦਣ ਆਈ। ਭਾਬੀ ਦੇ ਵਾਲ ਖਿਲਰੇ ਹੋਏ ਸਨ ਅਤੇ ਚਾਦਰ ਉਹਦੇ ਸਿਰ ਤੋਂ ਹੇਠਾਂ ਖਿਸਕ ਗਈ ਹੋਈ ਸੀ ਅਤੇ ਭਾਬੀ ਦੀਆਂ ਅੱਖਾਂ ਲਾਲ ਸੂਈਆਂ ਹੋ ਕੇ ਸੁੱਜ ਗਈਆਂ ਸਨ ਅਤੇ ਮੂੰਹ ਦਾ ਰੰਗ ਪੀਲਾ ਪੀਲਾ ਹੋਇਆ ਸੀ। ਮੈਂ ਭਾਬੀ ਦਾ ਇਹ ਹਾਲ ਵੇਖ ਕੇ ਹੈਰਾਨ ਸਾਂ। ਮੈਂ ਪੁੱਛਿਆ, ਭਾਬੀ ਤੂੰ ਵੱਲ ਤੇ ਹੈ? ਆਹੋ ਵੀਰ, ਉਹਨੇ ਹੌਲੀ ਜਿਹੀ ਆਖਿਆ ਅਤੇ ਰਾਤ ਤੱਕ ਭਾਬੀ ਨੇ ਕੋਈ ਗੱਲ ਨਾ ਕੀਤੀ। ਅਚੰਬੇ ਦੀ ਗੱਲ ਤਾਂ ਇਹ ਸੀ ਭਈ ਮੈਂ ਜਦੋਂ ਫਿਰ ਬੰਤੋ ਦੇ ਸਾਕ ਦੀ ਗੱਲ ਕੀਤੀ ਅਤੇ ਭਾਬੀ ਨੇ ਸੁਲੱਖਣ ਨੂੰ ਗਾਲਾਂ ਵੀ ਨਾ ਕੱਢੀਆਂ। ਰਾਤ ਮੈਂ ਹਵੇਲੀ ਆ ਸੁੱਤਾ, ਪਰ ਨੀਂਦਰ ਕਿੱਥੇ। ਅੱਧੀ ਰਾਤ ਦਾ ਚੰਨ ਚੜ੍ਹਿਆ ਅਤੇ ਮੈਂ ਹਾਰ ਕੇ ਉੱਠ ਖਲੋਤਾ। ਖੂਹ ਜਾਣ ਲੱਗਾ ਅਤੇ ਯਾਦ ਆਇਆ ਭਈ ਮੇਰੀ ਪੁਰਾਣੀ ਤਾਂ ਘਰ ਰਹਿ ਗਈ ਏ ਅਤੇ ਮੈਂ ਘਰੋਂ ਪੁਰਾਣੀ ਲੈਣ ਤੁਰ ਪਿਆ। ਘਰੋਂ ਮੈਂ ਉਰਾਂ ਹੀ ਸਾਂ ਅਤੇ ਸਾਡੇ ਘਰ ਦੇ ਬੂਹੇ ਵਿੱਚੋਂ ਚਿੱਟੀ ਬੁੱਕਲ ਵਾਲਾ ਇੱਕ ਬੰਦਾ ਨਿਕਲਿਆ। ਉਹ ਭਾਊ ਨਹੀਂ ਸੀ, ਭਾਊ ਦੀ ਚਾਲ ਤਾਂ ਮੈਂ 100 ਬੰਦੇ ਵਿੱਚੋਂ ਸਿਆਣ ਲੈਂਦਾ ਸਾਂ। ਉਹ ਕੋਈ ਹੋਰ ਸੀ। ਪਤਾ ਨਹੀਂ ਕਿਉਂ ਮੈਂ ਉਸ ਬੁੱਕਲ ਵਾਲੇ ਦੇ ਪਿੱਛੇ ਪਿੱਛੇ ਤੁਰ ਪਿਆ। ਜਾਣ ਵਾਲੇ ਨੇ ਪਰਤ ਕੇ ਇੱਕ ਵਾਰੀ ਨਹੀਂ ਤੱਕਿਆ ਅਤੇ ਸੁਲੱਖਣ ਦੀ ਹਵੇਲੀ ਦੇ ਬੂਹੇ 'ਤੇ ਜਾ ਕੇ ਉਹ ਖਲੋ ਗਿਆ। ਬੂਹਾ ਅੰਦਰੋਂ ਵੱਜਾ ਹੋਇਆ ਸੀ। ਮੈਂ ਛੇਤੀ ਨਾਲ ਕੰਧ ਦੇ ਓਹਲੇ ਹੋ ਗਿਆ ਅਤੇ ਉਸ ਬੰਦੇ ਨੇ ਹਵੇਲੀ ਦੀ ਬਾਹਰ ਵਾਲੀ ਲੱਕ ਲੱਕ ਕੰਧ ਟੱਪ ਕੇ ਅੰਦਰ ਛਾਲ ਮਾਰ ਦਿੱਤੀ। ਮੈਂ ਹੌਲੀ ਜਿਹੀ ਕੰਧ 'ਤੇ ਚੜ੍ਹਿਆ ਅਤੇ ਉਹ ਬੰਦਾ ਸੁਲੱਖਣ ਸਿੰਘ ਦੀ ਮੰਜੀ ਦੇ ਸਿਰਾਣੇ ਖਲੋਤਾ ਸੀ ਅਤੇ ਫਿਰ ਬੁੱਕਲ ਵਿੱਚੋਂ ਟੋਕੇ ਵਾਲਾ ਹੱਥ ਨਿਕਲਿਆ ਅਤੇ ਮੇਰੇ ਆਵਾਜ਼ ਮਾਰਨ ਤੋਂ ਪਹਿਲੋਂ ਟੋਕਾ ਸੁਲੱਖਣ 'ਤੇ ਵਾਰ ਕਰ ਚੁੱਕਿਆ ਸੀ ਅਤੇ ਹੱਥ ਦੂਜੀ ਵਾਰੀ ਉੱਠਿਆ ਅਤੇ ਮੈਂ ਭੱਜ ਕੇ ਪਿੱਛੋਂ ਦੀ ਟੋਕੇ ਵਾਲੇ ਨੂੰ ਜੱਫਾ ਮਾਰ ਲਿਆ। ਉਹਦੇ ਹੱਥੋਂ ਟੋਕਾ ਡਿੱਗ ਪਿਆ ਅਤੇ ਸਿਰ ਤੋਂ ਚਾਦਰ ਲੈ ਗਈ। ਉਹਨੇ ਪਰਤ ਕੇ ਵੇਖਿਆ ਅਤੇ ਚੰਨ ਦੀ ਨਿੰਮੀ ਨਿੰਮੀ ਲੋ ਵਿੱਚ ਭਾਬੀ ਪੱਥਰ ਦੇ ਬੁੱਤ ਵਾਂਗੂੰ ਖਲੋਤੀ ਹੋਈ ਖਾਲੀ ਖਾਲੀ ਅੱਖਾਂ ਨਾਲ ਪਤਾ ਨਹੀਂ ਕਿੱਧਰ ਵੇਖਦੀ ਪਈ ਸੀ।
मैं छेती नाल सुलक्खण नूं वेख्या। उहदी अद्धी वड्डी होई तौण एक पासे नूं टलक गई होई सी ते उह ठंडा हो गया होया सी। मेरी चीख निकल गई ते भाबी डरे हुए बाल वांगू मेरे नाल चंबड़ गई। उहने रोण विच डुब्बी आवाज़ नाल आख्या, वे रत्तू अज मैं रंडी हो गई हाँ, वे लोको मैं लुटी गई जे। ते भाबी वैण पौंदी सुलक्खण सिंह दी लाश नाल चंबड़ गई।